ਹੈਲੋ ਫਰੈਂਡਸ, ਵੈਲਕਮ ਟੂ ਮਾਈ ਚੈਨਲ JP ਮੈਡੀਕਲ। ਅੱਜ ਅਸੀਂ ਤੁਹਾਡੇ ਲਈ ਜੋ ਅੱਜ ਕੱਲ੍ਹ ਚੱਲ ਰਹੀ ਹੈ ਵਾਇਰਲ ਇਨਫੈਕਸ਼ਨ, ਉਸ ਦੇ ਟਰੀਟਮੈਂਟ ਬਾਰੇ ਜਾਣਕਾਰੀ ਲੈ ਕੇ ਆ ਰਹੇ ਹਾਂ। ਇਹ ਜਾਣਕਾਰੀ ਪੂਰੀ ਅਸੀਂ ਤੁਹਾਨੂੰ ਦੱਸਾਂਗੇ। ਜੋ ਅੱਜ ਕੱਲ੍ਹ ਵਾਇਰਲ ਇਨਫੈਕਸ਼ਨ ਹੋ ਰਹੀ ਹੈ, ਖੰਘ ਜ਼ੁਕਾਮ ਬੁਖਾਰ ਹੋ ਰਿਹਾ ਹੈ, ਅਤੇ ਉਸ ਲਈ ਤੁਸੀਂ ਰੋਕਥਾਮ ਲਈ ਕਿਹੜੇ ਇੰਜੈਕਸ਼ਨ ਯੂਜ਼ ਕਰ ਸਕਦੇ ਹੋ। ਤਾਂ ਇਸ ਕਰਕੇ ਆਪਣੀ ਵੀਡੀਓ ਧਿਆਨ ਨਾਲ ਸੁਣਨਾ। ਹੁਣ ਆਪਾਂ ਸਟਾਰਟ ਕਰ ਰਹੇ ਹਾਂ ਆਪਣੀ ਵੀਡੀਓ। ਪਹਿਲਾ ਇੰਜੈਕਸ਼ਨ ਹੈ ਸੈਫਟਰੀਐਕਸੋਨ। ਇਹ ਇੰਜੈਕਸ਼ਨ ਇਹਦੀ ਵਾਇਲ ਹੈ ਅਤੇ ਇੱਕ ਸਟੇਰਲ ਬਾਈਟਰ ਹੈ, ਅਤੇ ਇਸਨੂੰ ਐਂਟੀਬਾਇਓਟਿਕ ਹੈ। ਇਹ ਬਹੁਤ ਵਧੀਆ ਐਂਟੀਬਾਇਓਟਿਕ ਹੈ। ਇਸ ਵਿੱਚ ਤੁਸੀਂ 8 ml ਵਾਟਰ ਮਿਕਸ ਕਰਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਹੈ। ਉਸ ਤੋਂ ਬਾਅਦ 2 ml ਦਾ ਇੰਜੈਕਸ਼ਨ ਹੈ ਅਮੀਕਾਸਿਨ। ਇਹਨੂੰ ਚੰਗੀ ਤਰ੍ਹਾਂ ਦੇਖ ਲਓ। ਅਮੀਕਾਸਿਨ ਇੰਜੈਕਸ਼ਨ 2 ml ਮਿਕਸ ਕਰਕੇ ਟੋਟਲ 10 ml ਸਰਿੰਜ 'ਚ ਦੋਨਾਂ ਇੰਜੈਕਸ਼ਨਾਂ ਨੂੰ ਮਿਕਸ ਕਰਕੇ ਤੁਸੀਂ IV ਦੇਣਾ ਹੈ, ਇੰਟਰਾਵੇਨਸ। ਅਤੇ ਇਸ ਤੋਂ ਬਾਅਦ ਇਹ ਇੰਜੈਕਸ਼ਨ ਟਰੀਟਮੈਂਟ ਤੁਹਾਡਾ 3 ਦਿਨ ਤੱਕ ਚੱਲੇਗਾ। ਲਗਾਤਾਰ ਡੇਲੀ ਦਾ 1 ਇੰਜੈਕਸ਼ਨ ਲੱਗੂਗਾ, ਅਤੇ ਇਸ ਤੋਂ ਬਾਅਦ ਤੁਹਾਨੂੰ ਨਾਲ ਮੈਡੀਸਨ ਚੱਲੂਗੀ, ਉਹ ਤੁਹਾਨੂੰ ਅਗਲੀ ਵੀਡੀਓ ਵਿੱਚ ਸ਼ੇਅਰ ਕਰਾਂਗੇ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਐਂਡ ਕਮੈਂਟ ਐਂਡ ਸ਼ੇਅਰ ਕਰਨਾ। ਧੰਨਵਾਦ।